हाँ जी, अगे बेनती है सरदार मनजीत सिंह जी तनेर सूबा सीनियर मीत प्रधान बीके जू डकौंदा आ गए तैयार रहो जी। किसान ते मजदूर साथियों, डॉक्टर इकबाल बहुत वड्डा शहर होया। जदों चाचा जी सोने भगत सिंह दे बहुत वड्डा अंदोलन लड़ रहे सी तो उन्होंने एक शेर पढ़िया सी, वो शेर अज भी ढुकदा, जिस खेत से मुजस्सर को नसीब ना हो रोटी। जिहड़ा असीं काम कर रहे हां, खेती कर रहे हां, उहदे चों रोटी नहीं नसीब हो रही। जिस खेत से मुजस्सर को नसीब ना हो रोटी, उस खेत के हर गोशे गंदम को जला दे। पाव्या भी अज जिथे खेती बाबे नानक दी उजड़ रही है, उहनूं बचाउणा उहदे लई सानू अपनियां जिंदगियां भी सिर भी लाउणे पैण ते लाउणे चाहीदे। आ मोदी का अज बयान आया, पता नहीं उन्हें बाबा नानक कितों याद आ गया। बहुत रुपया साडा बर्बाद कर ले, पार्लीमेंट साड़ी बहुत वधिया बनी, अजे 100 साल तक नहीं डिग सकते, नवी पार्लीमेंट बनो, उहदे उत्ते हजारां रुपये ला देने, 20,000 दे आले दुआले मकान बना लेने। उजाड़ा उत्थे मंथन करदिआं उहने कहा भी जब लग दुनिया रहीए, नानक कुछ सुनिए ते कुछ कहीए। ये सानू संबोधन किया भी किसानां दे नाल मैं गलबात करनी चाहुंदा, विचार चर्चा करनी चाहुंदा वा। एक बन्ने ये कहिंदा ते एक बन्ने ललकारे मारदा, ये जिहड़े बिल ने इहनां नूं रद्द करना असंभव है। वेखो एक म्यान च दो तलवारा पाई फिरदा। सो इस करके अज ज्यों मैं उत्थों चलिया, जिहड़ा मिले अज मीटिंग है, अज कोई गलबात है, ये गल कित्थे कि चलेगी आ, कदों मुकूगी, मैं अज तुहानू जमा तकजीम दसण लगा। एवें इस बन्ने ना पाओ, ये राह जिहड़ा बड़ा लंबा वा। अज जिहड़ी अहीं लड़ाई छेड़ी आ, ये लड़ाई राजनीतिक बन गई है, ये लड़ाई विचारां दी बन गई आ, ये लड़ाई मजहबां फिरकियां जातां पातां तों उपर चलेगी आ, ये लड़ाई पार्टियां तों उपर चलेगी आ। आ तुसीं मेरे सामने बैठे, मैं करमा मार के, ये सारा 60 फुट 60 करमा लंबा, ते ए कोई 18-19 कर्म चौड़ा वा। ये साडा रकबा 1.5 एकड़ बनता, और मैं ललकारा मारना चाहना, इन 25 किलियां विच लियाओ, उत्थे उरे मोदी दी बो हो जाएगी। जिदण इत्थों ही स्टेज शुरू कीती सी, उत्थों कीती सी, वधदी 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 अहीं कल मीटिंग कीती भी इहनूं 10 कर्मा होर वधा दिओ, वधाती आ। और यारो पिंडां च आवाज मारो लोगों नूं, आओ 17 लाख किसान टब्बर आ, 1, 2, 3, 4 नहीं, हरियाणे दे 11 लाख आ, सारे देश दे 14.5 करोड़ किसान टब्बर ने। जे उन्हां दी गिनती पाओ 70 करोड़ दी आबादी आ, 70 करोड़ दी आबादी। ओए उहदे चों एक एक आ जे, दोनों घरां दा आ जे, पत्तियां चों 10-10 आ जाणा इत्थे, तां आउण वाले समें दे विच मोदी दी धौण ते गोडा रखांगे। ये लड़ाई असी चौतरफी बनाती, चौतरफी चौतरफी। जिद्दण मोदी ने सहुं खाधी, मैं फिर धरना चाहुंदा, असी जनाले विच 100 बंदिआं ने कालियां झंडियां लै के जुलूस कढ़िया। जिहड़े टावें टावें साडे है बीजेपी घाटे आ, उह डंडे लै के आ। ये तुही जा रो सहु चुकन दिया,
ਇਹ 6 ਵਜੇ ਦੀ ਗੱਲ ਹੈ, ਸ਼ਾਮ ਨੂੰ ਸੌ ਚੁੱਕੀ ਉਹਨੇ। ਇਹ ਕੋਈ ਨਾ ਐਰਾ ਰੈਲਾ ਨਾ ਕੋਈ ਪਹਿਲਾਂ ਕਰਦੇ ਆ ਮੰਥਨ ਫਿਰ ਸੌ ਚੁੱਕਦੇ। ਅਸੀਂ ਉਦੋਂ ਕਿਹਾ ਮੋਦੀ ਮੁਰਦਾਬਾਦ ਲੈ ਬੈਠੋ ਸਾਡੇ ਦੇਸ਼ ਨੂੰ, ਉਹ ਤੁਹਾਡੇ ਸਾਹਮਣੇ ਆ ਗਈ। ਸੋ ਮੈਂ ਕਹਿਣਾ ਚਾਹੁੰਦਾ ਵੀ ਅੱਜ ਅਸੀਂ ਲੜਾਈ ਤੁਹਾਡੇ ਜਿਹੜੇ ਵਿਚਾਰ ਆ ਉਹ ਅਸੀਂ ਜ਼ਿੰਦਗੀਆਂ ਲਾਤੀਆਂ ਤੁਹਾਨੂੰ ਕਹਿਣ ਲਈ ਵੀ ਸਮਝੋ ਸਾਡੇ 'ਤੇ ਰਾਜ ਕੌਣ ਕਰਦਾ। ਅਸੀਂ ਸਧਾਰਨ ਬੰਦੇ ਨੂੰ ਪੁੱਛਣਾ ਇਹ ਕਾਂਗਰਸ ਕਰਨ ਡਈ ਹੈ, ਇਹ ਜਵਾਹਰ ਲਾਲ ਨਹਿਰੂ ਕਰਨ ਡਿਆ ਵਾ, ਅਸੀਂ ਨਿੱਕੇ ਨਿੱਕੇ ਪੜ੍ਹਦੇ ਹੁੰਦੇ ਹਾਂ ਇਹ ਇੰਦਰਾ ਆ ਗਈ ਆ, ਇਹ ਹੁਣ ਮੋਦੀ ਆ ਗਿਆ, ਫਲਾਣਾ ਆ ਗਿਆ। ਔਰ ਰਾਜ ਜਿਹੜਾ ਕਰਦਾ ਤੁਹਾਨੂੰ ਅਜੇ ਤੱਕ ਨਹੀਂ ਪਤਾ ਲੱਗਿਆ। ਅੰਗਰੇਜ਼ਾਂ ਦੇ ਵੇਲੇ ਉਹਦਾ ਟੋਪ ਦਿਸਦਾ ਸੀ, ਉਹਦਾ ਰੰਗ ਦਿਸਦਾ ਸੀ, ਉਹਦੀ ਬੋਲੀ ਦਿਸਦੀ ਸੀ, ਉਹਦੇ ਬੂਟ ਦਿਸਦੇ ਸੀ, ਉਹਦੀ ਪਲਤੂਨ ਦਿਸਦੀ ਸੀ। ਅੱਜ ਜਿਹੜਾ ਤੁਹਾਡਾ ਦੁਸ਼ਮਣ ਆ ਉਹ ਪਿਛਲੇ ਬੰਨੇ ਬੈਠਾ, ਉਹ ਕੌਣ ਆ? ਤੁਸੀਂ ਉਹਨੂੰ ਕੱਢ ਲਿਆ ਚੂਹੇ ਦੀ ਰੁੱਢ ਚੋਂ। ਮੈਂ ਵੇਖਿਆ ਸੀ ਜਾਣਾ ਵਾਹਣ ਦੇ ਵਿੱਚ ਚੂਹੇ ਲੱਭਣੇ ਨਾ, ਜਿਉਂ ਜਿਉਂ ਪਾਣੀ ਪਾਉਣਾ, ਜਿਉਂ ਜਿਉਂ ਪਾਣੀ ਪਾਉਣਾ, ਕਿਉਂ ਵੀ ਮੁਖਤਾਰ ਸਿਆਂ ਮੱਲਾ ਚੂਹਿਆਂ ਨੇ ਬਾਹਰ ਨਿਕਲਣਾ। ਸੋ ਇਸ ਕਰਕੇ ਅੱਜ ਅਸੀਂ ਇਹ ਜਿਹੜਾ ਘੋਲ ਬਣਾਤਾ ਇਹਨੂੰ ਅਸੀਂ ਵਿਚਾਰਵਾਨ ਬਣਾਤਾ, ਲੋਕਾਂ ਨੇ ਆਪਣਾ ਦੁਸ਼ਮਣ ਲੱਭਿਆ ਮੋਦੀ ਤੇ ਅਬਾਨੀ ਤੇ ਹੋਰ 100 ਨੇ ਉਹ 100 100 100। ਅਸੀਂ ਨਿੱਕੇ ਨਿੱਕੇ ਆਉਂਦੇ ਹੁੰਦੇ ਸਾਂ, ਇਹ ਬਿਰਲੇ ਟਾਟੇ ਦੀ ਜਗੀਰ ਨਹੀਂ, ਹਿੰਦੁਸਤਾਨ ਹਮਾਰਾ ਹੈ। ਹੁਣ ਨਾਰਾ ਕੀ ਬਣ ਗਿਆ? ਇਹ ਅਡਾਨੀ ਬਵਾਨੀ ਦੀ ਜਗੀਰ ਨਹੀਂ, ਹਿੰਦੁਸਤਾਨ ਹਮਾਰਾ। ਸੋ ਇਸ ਵੇਲੇ ਸਾਡੇ ਦੇਸ਼ ਵਿੱਚ 100 ਘਰਾਣੇ, ਕੋਈ ਉਹਨਾਂ 100 ਘਰਾਣਿਆਂ ਕੋਲ ਸਾਡੇ ਦੇਸ਼ ਦੀ ਦੌਲਤ 73% ਹੈ। 100% ਨਹੀਂ ਬਣਦੀ, ਨਿਹਰੇ 100 138 ਕਰੋੜ ਦੇ ਵਿੱਚੋਂ 100 ਦੇ ਕੋਲ 73%, ਬਾਕੀਆਂ ਦੇ ਕੋਲ ਹਿਸਾਬ ਲਾ ਲਓ ਕਿਸਾਨ ਦੇ ਵੰਡੇ 'ਤੇ ਆਉਂਦੀ ਨਹੀਂ, ਕਿਤੇ ਭੋਰਾ ਚੋਰਾ ਨਹੀਂ ਡਿੱਗਦਾ। ਸੋ ਇਸ ਕਰਕੇ ਕਿਸਾਨ ਜ਼ੋਰ ਲਾ ਰਿਹਾ, ਕਿਸਾਨ ਇੰਨਾ ਜ਼ੋਰ ਲਾਉਂਦਾ ਉਹਦੀ ਦੌਲਤ 14% ਬਣਦੀ ਦੇਸ਼ ਦੀ, 14% 14 ਉਹ ਵੀ ਘਰਦੀ ਤੁਰੀ ਜਾਂਦੀ ਦੁੱਧ ਦੱਧ ਪਾ ਕੇ 14 ਅਤੇ ਲੱਗੇ ਅਸੀਂ ਕਿੰਨੇ ਆ 60। ਸੋ ਇਸ ਕਰਕੇ ਇਹ ਤਨਾਸਬ ਐਂ ਹੋ ਰਿਹਾ, ਸਾਡੇ ਜਿਹੜੇ ਆ ਭਾਂਡੇ ਖੜਕ ਰਹੇ ਆ। ਮੈਂ ਤੁਹਾਨੂੰ ਕਹਿਣਾ ਚਾਹੁੰਦਾ ਅਸੀਂ ਜਿਹੜਾ ਫੈਸਲਾ ਕੀਤਾ ਪਰਸੋਂ ਦਾ ਕੀਤਾ, ਕੱਲ੍ਹ ਅਖਬਾਰਾਂ 'ਚ ਆ ਗਿਆ, ਉਹ ਲੋਕੋ ਅਬਾਨੀ ਅਦਾਨੀ ਦੇ ਕਰਾਓ ਕਰੋ, ਲੋਕੋ ਉਹਨਾਂ ਦੇ ਬਣੇ ਹੋਏ ਮਾਲ। ਮੈਨੂੰ ਗਾਂਧੀ ਦਾ ਨਾਂ ਲੈਣਾ ਪਊਗਾ, ਮੈਂ ਚਾਹੁੰਦਾ ਨਹੀਂ ਸਾਂ। ਨਾ ਫਰਮਾਨੀ ਲਹਿਰ, ਨਾ ਫਰਮਾਨੀ ਲਹਿਰ, ਨਾ ਮਿਲਵਰਤਨ ਲਹਿਰ, ਭਾਈ ਉਹਨਾਂ ਦੇ ਜਿਹੜੇ ਪ੍ਰੋਡਕਟ ਆ, ਉਹਨਾਂ ਦੀ ਜਿਹੜੀ ਪੈਦਾਵਾਰ ਆ, ਆ ਤੁਸੀਂ ਜੇਬਾਂ 'ਚ ਸਾਡੇ ਮੁੰਡੇ ਪਾਈ ਫਿਰਦੇ ਮੋਬਾਈਲ, ਇਹ ਕਿਹਦਾ ਮੋਬਾਈਲ ਆ? ਹੱਥ ਖੜੇ ਕਰੋ, ਇਹ ਬਾਨੀ ਦਾ ਮੋਬਾਈਲ, ਇਹ ਰਿਲਾਇੰਸ ਵਾਲਿਆਂ ਦਾ ਮੋਬਾਈਲ ਆ। ਇਹਦੀ ਕੱਢ ਦਿਓ ਵਿੱਚੋਂ ਚਿੱਪ, ਇਹ ਬਦਲ ਦਿਓ, ਕਿਸੇ ਹੋਰ ਇੰਡੀਅਨ ਕੰਪਨੀ ਦਾ ਲੈ ਲਓ, ਆਪਣੇ ਜਿਹੜੇ ਥੱਲੇ ਸਰਕਾਰੀ ਉਹ ਵੀ ਹੈਗੇ ਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਲਗਾਤਾਰ ਇਹ ਕੋਲ ਅਸੀਂ ਜਿੱਤ ਜਾਣਾ, ਸਾਨੂੰ ਪਤਾ ਸਾਰਿਆਂ ਨੂੰ, ਰੋਜ਼ ਅਸੀਂ ਮੰਥਨ ਕਰਦੇ ਹਾਂ, ਪਰ ਆਉਣ ਵਾਲੇ ਸਮੇਂ 'ਚ ਵੀ ਇਹਨਾਂ ਦੀ ਜਿਹੜੀ ਪੈਦਾਵਾਰ ਹੈ ਉਹਨੂੰ ਨਾ ਖਰੀਦੋ, ਸੱਟ ਮਾਰੋ ਇਹਦੇ ਉੱਤੇ। ਦੁਸ਼ਮਣ ਪਿੱਛੇ ਬੈਠਾ ਉਹ ਕੋਲਾ ਇਹ ਖਾ ਗਏ, ਸੋਨੇ ਦੀਆਂ ਖਾਣਾਂ ਦੇ ਉੱਤੇ ਨਾਗਵਾਲ ਪਾ ਕੇ ਬੈਠੇ ਆ, ਪਾਣੀ ਸਾਡਾ ਇਹ ਲੈ ਗਏ, ਜੰਗਲ ਸਾਡਾ ਇਹ ਲੈ ਗਏ, ਮੱਛੀਆਂ ਸਾਡੀਆਂ ਡੱਡੀਆਂ ਵੱਡੀਆਂ ਇਹ ਲੈ ਗਏ, ਸਕੂਲ ਸਾਡੇ ਇਹ ਖਾ ਗਏ, ਸੜਕਾਂ ਸਾਡੀਆਂ ਇਹ ਖਾ ਗਏ, ਉਹਦੇ ਉੱਤੇ ਉਹਨਾਂ ਨੇ ਟੋਲ ਪਲਾਜੇ ਲਾਏ ਆ। ਪਰ ਪਹਿਲੀ ਵਾਰ ਕਿਸਾਨ ਆਇਆ ਵਾ ਸਾਡੇ ਪੰਜਾਬ, ਚਲੋ ਤੁਹਾਨੂੰ ਟੋਲ ਨਹੀਂ ਕੋਈ ਪੁੱਛੇਗਾ, ਤੁਹਾਡਾ ਕਾ ਸੜਕ ਦੇ ਵਿੱਚੋਂ ਦੀ ਲੰਘੋਗੇ ਤੁਹਾਨੂੰ ਪਰਚੀ ਕੋਈ ਨਹੀਂ ਲਾਊਗਾ। ਅਸੀਂ 12 ਤਰੀਕ ਮਿਸੀ ਆ, ਸਾਰੇ ਹਿੰਦੁਸਤਾਨ 'ਚ ਪਹਿਲੀ ਵਾਰਾਂ ਦੁਨੀਆਂ ਦੇ ਕਿਸੇ ਏਸ਼ੀਏ ਦੇ ਦੇਸ਼ ਵਿੱਚ ਜਿੱਦਣ ਜਿਹੜੀ ਕੋਈ ਪਰਚੀ ਨਹੀਂ ਲੱਗੂ, ਜਿੱਦਣ ਮਰਜ਼ੀ ਲੱਗੋ ਟੋਲ ਫਰੀ ਹੋਣ। ਕਈ ਲੋਕ ਕਹਿੰਦੇ ਤੁਸੀਂ ਕੋਈ ਮੰਗ ਮੰਨੀ ਗਈ ਆ,
ਓਏ ਮੰਗਾਂ ਇੰਨੀਆਂ ਮੰਨੀਆਂ ਗਈਆਂ, ਮੈਂ ਦੱਸੂਗਾ ਤੇ ਮੇਰਾ ਟਾਈਮ ਮੰਗਾਂ 'ਚ ਲੰਘ ਜਾਣਾ। ਵੱਡੀ ਮੰਗ ਇਹ ਮੰਨੀ ਗਈ ਆ, ਸਕੱਤਰ ਸਾਹਿਬ ਆ ਗਏ ਆ ਭਈ ਆਓ ਅਸੀਂ ਬਿਜਲੀ ਦਾ ਬਿੱਲ ਜਿਹੜਾ ਵਾਪਸ ਲੈ ਲੈਂਦੇ। ਕਾਗਜ਼ ਖਿੱਚ ਲਿਆ ਪਛਾਣ, ਉਹ ਬਿਜਲੀ ਦਾ ਬਿੱਲ ਕੀ ਸੀਗਾ? ਉਹ ਸਾਡਾ ਜਿਹੜਾ ਰਾਮੂ ਆ, ਸਾਡਾ ਜਿਹੜਾ ਛੱਜੂ ਆ, ਸਾਡੀ ਜਿਹੜੀ ਭੋਲੀ ਆ, ਉਹਦਾ ਵੀ ਉਹ ਰੇਟ ਹੋਊਗਾ ਜਿਹੜਾ ਬਾਨੀ ਦਾਦੀ ਦਾ ਹੋਊਗਾ। ਖੋਤੇ ਘੋੜੇ ਨੂੰ ਵੇਖੋ ਕਿੱਥੇ ਜੋੜਨ ਡਿਆ। ਅਸੀਂ ਚਾਹੁੰਦੇ ਹਾਂ ਗਰੀਬਾਂ ਨੂੰ ਮੁਫ਼ਤ ਬਿਜਲੀ ਦਿਓ। ਏ ਮੈਂ ਇਹਦਾ ਮਾਰਿਆਂ, ਪਾਣੀ ਵਾਲੀ ਬਿਜਲੀ 32 ਪੈਸੇ ਦੀ ਤਿਆਰ ਹੁੰਦੀ ਆ, ਕਿਉਂ ਨਹੀਂ ਸਰਬਜੀਤ? 32 ਪੈਸਿਆਂ ਦੀ, 32 ਪੈਸਿਆਂ ਦੀ, 32 ਪੈਸਿਆਂ ਦੀ। 1 ਰੁਪਈਏ ਦੀ ਦਿਓ, ਏ 2 ਦੀ ਦਿਓ, ਕਿਉਂ ਲੋਕਾਂ ਨੂੰ ਲੁੱਟਣ ਡਿਆ? ਜੇ ਉਹ ਬਿੱਲ ਤੁਸੀਂ ਵਾਪਸ ਕਰਾਤਾ, ਮੈਂ ਨਾ ਐਡੀ ਵੱਡੀ ਜਿੱਤ ਹੋਈ ਆ। ਕਈ ਆਂਦੇ ਕੀ ਹੋਇਆ, ਉਹ ਬਿਜਲੀ ਅਸੀਂ ਜਿਹੜੀ ਆ ਮੋਦੀ ਦੀ ਗੱਲ ਕਰਤੀ ਆਪਣੀ ਚ ਗੱਲ। ਇੱਥੇ ਬਸ ਨੀ, ਤੁਹਾਡੀਆਂ ਜ਼ਮੀਨਾਂ ਟੇਢੇ ਢੰਗ ਨਾ, ਇਹ 1 ਕਰੋੜ ਰੁਪਈਏ ਜੁਰਮਾਨਾ। ਜੁਰਮਾਨਾ ਵੀ ਤੇ ਕਿਸਾਨ 5 ਸਾਲ ਜਿਹੜਾ ਸਿੱਖਾਂ ਦੇ ਪਿੱਛੇ ਰਹੂਗਾ। ਯਾਰੋ ਇਹ ਤੇ ਕਿਤੇ ਅੰਗਰੇਜ਼ਾਂ ਦੇ ਵੇਲੇ, ਕਿਤੇ ਫਲਾਣਿਆਂ ਦੇ ਵੇਲੇ, ਈਵਨ ਹਿਟਲਰ ਸ਼ਾਹੀ ਦੇ ਵੇਲੇ ਵੀ ਇਹ ਨਹੀਂ ਹੋਇਆ ਵੀ ਨਾਲੇ ਉਹ 100 ਛਿੱਤਰ ਵੀ ਮਾਰਨੇ, ਸਾਰੇ ਗੰਢੇ ਵੀ ਖੋਣੇ। ਉਹ ਤੁਸੀਂ 10 ਕਿੱਲੇ ਦੇ ਕੇ ਵੀ ਨਹੀਂ ਤਾਰ ਸਕਦੇ, ਉਹ ਵੀ ਤੁਹਾਡੇ ਗਲੋਂ ਲੈ ਗਿਆ। ਰੋਜ਼ ਹੀ ਖਬਰਾਂ ਆਉਣ ਡਈਆਂ, ਜਿੱਤਾਂ ਦੇ ਜਿੱਤਾਂ ਹੋਣ ਡਈਆਂ। ਇੱਥੇ ਬਸ ਨਹੀਂ, ਉਹ ਕਹਿੰਦਾ ਮੈਂ ਮੰਡੀ ਜਿਹੜੀ ਆ ਉਹਨੂੰ ਪੱਕੀ ਕਰ ਦਿੰਦਾ। ਅਸੀਂ ਕਹਿੰਦਾ ਮੈਂ 3 ਬਿੱਲਾਂ ਦੇ ਦੱਸਣਾ, ਸਾਥੀ ਮੇਰਾ ਉੱਠ ਖਲੋਤਾ ਵਾ। ਮੈਂ ਕਹਿਣਾ ਚਾਹੁੰਦਾ ਜਿਹੜੇ 3 ਬਿੱਲ ਨੇ, ਆਜ਼ਾਦੀ ਮਿਲੀ ਕਿੰਨਾ ਚਿਰ ਲੋਕੀ ਵਹਿੰਦੇ ਰਹੇ ਸਰਕਾਰ ਦੇ ਬੁੱਲਾਂ ਵੱਲ ਵੀ ਆਜ਼ਾਦੀ ਲੜ ਕੇ ਲਈ ਆ, ਇਹ ਕੋਈ ਮੰਡੀ ਛੰਡੀ ਬਣਾਉਣਗੇ? ਕੋਈ ਮੰਡੀ ਨਹੀਂ ਬਣਾਈ, ਲੋਕੀ ਲੜੇ। 1961 ਚ ਮੰਡੀ ਬਣੀ, ਐਕਟ ਬਣਿਆ, ਬਾਅਦ ਚੋਂ ਲਾਗੀ ਹੋਈ। ਮੈਂ ਆਪਣੇ ਬਾਬੇ ਨਾ ਆਪਣੀ ਸਰੋਂ ਵਿੱਚ ਮਿਲਿਆ, ਬਾਬੇ ਦੇ ਨਾਲ ਛੋਟੇ ਜਿਹੇ ਪੜ੍ਹਦੇ ਹੁੰਦੇ ਸੀ। ਜਿਹੜੇ ਅੰਮ੍ਰਿਤਸਰ ਦੀ ਮੰਡੀ 'ਚ ਗਏ ਭਗਤਾਂ ਵਾਲੇ 'ਚ, ਉਹ ਕਹਿੰਦਾ ਤੂੰ ਯਾਰ 5-7 ਜਮਾਤਾਂ ਪੜ੍ਹਿਆ ਗਾਂ, ਉਹ ਕੀ ਹੋਣ ਡਿਆ, ਰੇਟ ਕਿਹੜਾ ਲੱਗਣ ਡਿਆ? ਉਹ ਸਾਡੇ ਬਾਬੇ ਦਾ ਹੱਥ ਲੈ ਗਏ ਤੇ ਐਂ ਐਂ ਕਰ ਉਂਗਲਾਂ ਨੱਪੀ ਜਾਣ। ਉਹ ਯਾਰ ਉਂਗਲਾਂ ਨੱਪਣ ਤੋਂ ਹਟਾ ਕੇ ਅਸੀਂ ਜਿਹੜੀ ਮੰਡੀ ਬਣਾਈ ਆ, ਕਿਸਾਨ ਦੇ ਪੱਖ 'ਚ ਕੋਈ ਤਰੁੱਟੀ ਹੋ ਸਕਦੀ ਆ, ਉਹ ਸਾਡੀ ਮੰਡੀ ਖੋਣਾ ਚਾਹੁੰਦੇ, ਖੋ ਕੇ ਅਬਾਨੀ ਦਾਨੀ ਦੇ ਲੈਣ ਚਾਹੁੰਦੇ ਆ। ਇਸ ਸਾਲ 'ਚ 50 ਲੱਖ ਟਨ ਕਣਕ ਇਕੱਲੇ ਅਬਾਨੀ ਨੇ ਬਾਹਰ ਭੇਜੀ ਹੈ, 50 ਲੱਖ ਟਨ। ਅਗਲੇ ਸਾਲ 25 ਲੱਖ ਟਨ ਭੇਜੀ ਹੈ। ਇਹ ਕਹਿੰਦੇ ਆ ਵੀ ਇਹ ਵਪਾਰ ਬਹੁਤ ਚੰਗਾ ਵਾ, ਇਸ ਵਪਾਰ 'ਚ ਵੜਨਾ ਚਾਹੁੰਦੇ, ਜਿਹਨੂੰ ਅਸੀਂ ਵੜ ਨਹੀਂ ਦੇਣਾ। ਮੈਂ ਤੁਹਾਨੂੰ ਦੱਸਾਂ, ਇਹਦੇ ਨਾਲ ਹੀ ਸਾਡੇ ਵੱਡਿਆਂ ਵਡੇਰਿਆਂ ਨੇ ਜਦੋਂ ਇਹਨਾਂ ਦੇ ਬਰਖਿਲਾਫ ਕਾਲੇ ਅੰਗਰੇਜ਼ਾਂ ਦੇ ਵਿਰੁੱਧ ਲੜੇ, ਫਿਰ ਇੱਕ ਬਿੱਲ ਬਣਿਆ, ਕੋਈ ਬੰਦਾ ਖੰਡ ਬਹੁਤੀ ਨਹੀਂ ਜਮ੍ਹਾਂ ਕਰ ਸਕਦਾ, ਕੋਈ ਬੰਦਾ ਕੋਈ ਖਾਣ ਵਾਲੀ ਚੀਜ਼ ਵੱਧ ਨਹੀਂ ਜਮ੍ਹਾਂ ਕਰ ਸਕਦਾ। ਤੋੜ ਤੋੜ ਹੁਣ ਬਾਨੀ ਦਾਨੀ ਹੋਣੀ, ਸਾਡੇ ਗੰਢੇ ਲੈ ਜਾਣਗੇ, ਸਾਡਾ ਆਲੂ ਲੈ ਜਾਣਗੇ, ਸਾਡੇ ਮਟਰ ਲੈ ਜਾਣਗੇ, ਸਾਡੀ ਖੰਡ ਲੈ ਜਾਣਗੇ, ਤੇ ਮੁੜ ਕੇ ਫਿਰ ਚੌਗਣੇ ਚੌਗਣੇ ਭਾਅ ਤੇ ਵੇਚਣਗੇ। ਇਹ ਆ ਇਹਨਾਂ ਦੇ ਕਾਨੂੰਨ। ਕੱਲ ਮੈਨੂੰ ਟੈਲੀਫੋਨ ਆਇਆ, ਇੱਥੇ ਫਲੌਰ ਇੱਕ ਨਾ ਟਮੈਟੋ ਚਿਪਸ ਬਣਦੇ, ਟਮੈਟੋ ਦਾ ਉਸਾਰ ਉਹਨਾਂ ਨੂੰ ਪੈਸੇ ਨਹੀਂ ਦੇਣ ਡਿਆ। ਠੇਕਾ ਨੀਤੀ ਕਦੇ ਕਿਸੇ ਦੇਸ਼ 'ਚ ਕਾਮਯਾਬ ਨਹੀਂ ਹੋਈ, 91-92 ਤੋਂ ਚੱਲਿਆ ਸਾਡੇ ਸੰਸਾਰ 'ਚ। ਅਮਰੀਕਾ ਦੇ ਕਿਸਾਨ ਵੀ ਸਾਡੇ ਨਾਲ ਜੁੜ ਗਏ, ਫਰਾਂਸ ਦੇ ਕਿਸਾਨ ਸਾਡੇ ਨਾਲ ਜੁੜ ਗਏ, ਕੈਨੇਡਾ ਦੇ ਕਿਸਾਨ ਸਾਡੇ ਨਾਲ ਜੁੜ ਗਏ, ਆਸਟ੍ਰੇਲੀਆ ਦੇ ਕਿਸਾਨ ਸਾਡੇ ਨਾਲ ਜੁੜ ਗਏ। ਸੋ ਇਸ ਕਰਕੇ ਇਹ ਯੁੱਧ ਬਹੁਤ ਵੱਡਾ ਹੋ ਗਿਆ, ਪਰ 25 ਕਿੱਲਿਆਂ ਵਾਲੀ ਮੇਰੀ ਯਾਦ ਗੱਲ ਯਾਦ ਰੱਖੋ, ਸਾਨੂੰ ਰੋਜ਼ ਹੀ ਕਹੋ ਇਹਨੂੰ ਵਧਾ ਦਿਓ। ਸੋ ਇਹਨਾਂ ਸ਼ਬਦਾਂ ਦੇ ਨਾਲ ਜੈ ਜਨਤਾ ਜੈ ਸੰਘਰਸ਼, ਜਿੱਤ ਲੜਨ ਲੋਕ।